ਬੱਦਲ ਦੀ ਕੁਤਕੁਤਾਰੀ ਬਹੁਤ ਪੁਰਾਣੀ ਗੱਲ ਹੈ। ਰੁੱਖ ਇੰਨੇ ਲੰਮੇ ਅਤੇ ਸੰਘਣੇ ਸਨ ਕਿ ਉਹ ਬੱਦਲਾਂ ਤੱਕ ਪਹੁੰਚ ਜਾਂਦੇ ਸਨ। ਜਦੋਂ ਰੁੱਖ ਖੁਸ਼ੀ ਨਾਲ ਲਹਿਰਾਉਂਦੇ ਬੱਦਲਾਂ ਨੂੰ ਕੁਤਕੁਤਾਰੀ ਹੋਣ ਲੱਗੀ ਤਾਂ ਉਹ ਉੱਚੀ-ਉੱਚੀ ਹੱਸ ਪੈਂਦੇ ਅਤੇ ਮੀਂਹ ਪੈਣ ਲੱਗ ਜਾਂਦਾ। ਧਰਤੀ ਇਸ ਬੇਮੌਸਮੀ ਬਰਸਾਤ ਨਾਲ ਦੁਖੀ ਹੋ ਜਾਂਦੀ ਸੀ। ਮੀਂਹ ਪੈਣ ਕਾਰਨ ਇਹ ਸੁੱਕਦੀ ਨਹੀਂ ਸੀ। ਉਹ ਰੁੱਖਾਂ ਨਾਲ ਰੁੱਸ ਜਾਂਦੀ ਸੀ ਅਤੇ ਰੁੱਖਾਂ ਨੂੰ ਲਹਿਰਾਉਣ ਤੋਂ ਮਨ੍ਹਾ ਕਰਦੀ। ਪਰ ਦਰੱਖਤਾਂ ਨੂੰ ਚੰਗੀ ਤਰ੍ਹਾਂ ਲਹਿਰਾਉਣ ਵਿੱਚ ਹੀ ਆਨੰਦ ਆਉਂਦਾ ਸੀ। ਬੱਦਲ ਵੀ ਖੁਸ਼ ਹੋ ਕੇ ਬਹੁਤ ਵਰਖਾ ਕਰਦੇ ਰਹਿੰਦੇ ਸਨ। ਇੱਕ ਦਿਨ ਧਰਤੀ ਨੇ ਰੁੱਸ ਕੇ ਰੁੱਖਾਂ ਨੂੰ ਜੜ੍ਹ ਤੋਂ ਪੁੱਟ ਲਿਆ। ਉਦੋਂ ਤੋਂ ਬੱਦਲ ਧਰਤੀ ਤੋਂ ਦੂਰ ਹੋ ਗਏ।